ਇਹਦਾ ਮਿਤੀ 13/6 ਦੀ ਦਰਮਿਆਨੀ ਰਾਤ ਨੂੰ 10-15 ਬੰਦਿਆਂ ਨੇ ਬਦਾਮ ਦੇ ਤਾਲੇ ਤੋੜ ਕੇ ਸਕਿਉਰਟੀ ਗਾਰਡ ਨੂੰ ਅਤੇ ਦੂਜੇ ਆਪਣੇ ਨਾਲ ਜਿਹੜੇ ਹੈਗੇ ਸਾਥੀ ਕਰਮਚਾਰੀ ਉਹਨਾਂ ਨੂੰ ਉਹਨਾਂ ਬੰਦਕ ਬਣਾ ਕੇ ਅਤੇ ਜਿਹੜਾ ਸਕਿਉਰਟੀ ਗਾਰਡ ਦਾ ਇਹਨਾਂ ਰਿਵਾਰ ਵੀ ਖੋਲ੍ਹਿਆ ਸੀਗਾ ਅਤੇ CCTV ਦੇ ਕੈਮਰੇ ਤੋੜ ਦਿੱਤੇ ਸੀਗੇ, DVR ਲਾ ਲਈ ਆ, ਲਾ ਕੇ ਮੁੜ ਕੇ ਬਾਅਦ 'ਚ ਇਹਨਾਂ ਨੇ ਗੋਦਾਮਾਂ ਦੇ ਵਿੱਚੋਂ 500 ਤੋੜਾ ਟਰੱਕ ਦੇ ਵਿੱਚ ਲੋਡ ਕਰਕੇ ਲੈ ਗਏ ਸੀਗੇ। ਅਤੇ ਇਸ ਸੰਬੰਧੀ ਜਿਹੜਾ ਮੁਕਰਮਾ ਨੰਬਰ 134 ਮਿਤੀ 13/6/23 392-342-458 EBC ਦਰਜ ਕੀਤਾ ਗਿਆ ਸੀਗਾ, ਜੋ ਇਸ ਮੁਕਰਮੇ ਵਿੱਚ ਇਹਨਾਂ ਨੇ 2 ਵਾਰਦਾਤਾਂ ਹੋਰ ਕੀਤੀਆਂ, ਇਸ ਵਾਰਦਾਤ ਤੋਂ ਬਾਹਰ 2 ਇਹਨਾਂ ਵਾਰਦਾਤਾਂ ਹੋਰ ਕੀਤੀਆਂ ਜਿਹਨਾਂ ਦੋਸ਼ੀਆਂ ਨੇ। ਇਹ ਦੋਸ਼ੀ ਜਿਹੜੇ ਸੀ ਥਾਣੇ ਮਜੀਠੇ ਦੇ ਵਿੱਚ ਫੜੇ ਗਏ ਕੇਸ ਵਿੱਚ, ਉਹਦੇ ਵਿੱਚ ਰਿਵਾਲਵਰ ਵੀ ਬਰਾਮਦ ਹੋ ਚੁੱਕਾ ਆ ਅਤੇ ਟਰੱਕ ਵੀ ਬਰਾਮਦ ਹੋ ਚੁੱਕਾ ਆ ਅਤੇ ਕਣਕ ਵੀ ਬਰਾਮਦ ਹੋ ਚੁੱਕੀ ਆ। ਅਤੇ ਅਸੀਂ ਦੋਸ਼ੀਆਂ ਨੂੰ ਆਪਣੇ ਗ੍ਰਿਫਤਾਰ ਕਰਕੇ ਇਸ ਮੁਕਰਮੇ ਵਿੱਚ ਤਫਤੀਸ਼ ਕੀਤੀ ਆ, ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਜਿਹੜੀ ਇਹਨਾਂ ਕਣਕ ਚੋਰੀ ਕੀਤੀ ਸੀ ਗੋਦਾਮਾਂ ਦੇ ਵਿੱਚੋਂ, ਬੰਮੇ ਪਿੰਡ ਗੋਦਾਮਾਂ ਚੋਰੀ ਕੀਤੀ ਸੀ, ਉਹਦਾ 1,00,000 ਰੁਪਈਆ ਇਹਨਾਂ ਕੋਲੋਂ ਹੀ ਰਿਕਵਰ ਕੀਤਾ। ਅਤੇ ਇਹਨਾਂ ਦੇ ਹੀ ਆਪਣੇ ਜਿਹੜੇ ਸਾਥੀ ਜਿਹੜੇ ਆ ਫਤਿਹ ਸਾਹਿਬ ਤੋਂ ਜਿਹੜੇ ਨਾਮਜ਼ਦ ਕੀਤੇ ਆ, ਹਰਜੀਤ ਸਿੰਘ ਆੜਤੀਆ ਅਲਕੋਂ ਕੋਠੀ, ਅਤੇ ਗੁਰਲਾਲ ਸਿੰਘ ਪੁੱਤਰ ਸੁਖੈਨ ਸਿੰਘ ਵਾਸੀ ਚੁੰਗ, ਅਤੇ ਮੰਗਲ ਸਿੰਘ ਬਾਊ ਜਿਹੜਾ ਇਹ ਲੇਬਰ ਦੇ ਬੰਦੇ ਨਾਲ ਲੈ ਕੇ ਆਉਂਦਾ ਸੀਗਾ, ਇਹ ਵੀ ਇਹਦੇ ਫਰਾਰ ਹੈਗਾ। ਇਹਨੂੰ ਫਰਾਰ ਕਰਕੇ ਜਿਹੜੇ ਲੇਬਰ ਦੇ ਬੰਦੇ ਵੀ ਜਿਹੜੇ ਆਪਣੇ ਲੈ ਕੇ ਆਉਂਦੇ ਰਹੇ ਆ ਵੱਖ ਵੱਖ ਥਾਵਾਂ 'ਤੇ ਚੋਰੀਆਂ ਕਰਦੇ ਰਹੇ, ਉਹਨਾਂ ਨੂੰ ਵੀ ਆਪਣੇ ਅਰੈਸਟ ਕੀਤਾ ਜਾਣਾ। ਟੋਟਲ ਕਿੰਨੇ ਜਾਣੇ? ਟੋਟਲ 15 ਕੁ ਜਾਣੇ ਹੈਗੇ ਜੀ। ਟੋਟਲ 15 ਦੇ ਵਿੱਚੋਂ 4 ਜਾਣੇ ਗ੍ਰਿਫਤਾਰ ਕੀਤੇ ਗਏ, 4 ਕੀਤੇ ਗ੍ਰਿਫਤਾਰ, ਬਾਕੀ ਅਜੇ ਭਗੋੜੇ। ਬਾਕੀਆਂ ਦੀ ਕੀ ਕਾਰਵਾਈ ਕੀਤੀ? ਬਾਕੀਆਂ ਦੇ ਰੇਡ ਕੀਤੇ ਜਾ ਰਹੇ ਆ, ਇਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਇਹਨਾਂ ਦੇ ਸਾਥੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ, ਇਹਨਾਂ ਦੀ ਨਿਸ਼ਾਨਦੇਹੀ। ਇਹਨਾਂ ਦੇ ਉੱਪਰ ਹੋਰ ਵੀ ਕੋਈ ਪਰਚੇ ਹੈਗੇ? ਇਹਨਾਂ ਦੇ ਪਰਚੇ ਹੈਗੇ ਹੋਰ, ਇਹਨਾਂ ਦੇ ਕਾਫੀ ਪਰਚੇ ਜਿਹੜੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਇਸੇ ਆਪਣੇ ਚੋਰੀ ਦੀਆਂ ਵਾਰਦਾਤਾਂ ਸੰਬੰਧੀ ਜਿਹੜੇ ਦਰਜ ਹੈਗੇ ਆ। ਇਹ ਬੰਦੇ ਜਿਹੜੇ ਹੈਬਿਚੁਅਲ ਕ੍ਰਾਈਮ ਕਰਦੇ ਹੈਗੇ, ਚੋਰੀ ਦੀਆਂ ਵਾਰਦਾਤਾਂ ਕਰਦੇ ਆ ਰਹੇ ਆ। ਹੁਣ ਬਸ ਫਰਦਰ ਇਹਨਾਂ ਦਾ ਫਿਰ ਮਾਂਡ ਲਾਇਆ ਕਰੇ, ਹੋਰ ਕੋਸ਼ਿਸ਼ ਕਰਕੇ ਜਿਹੜੇ ਸਾਥੀ ਦੋਸ਼ੀਆਂ ਨੂੰ ਉਤਾਰ ਕਰਕੇ ਅਤੇ ਰਿਕਵਰੀ ਜਿਹੜੀ ਕੀਤੀ ਜਾਊਗੀ।